ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਸਿੱਧੂ ਵਲੌਗ ਪੀਐਸ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਜੀ ਇੱਕ ਦੇਸੀ ਇਲਾਜ। ਇਹ ਹੈਗੀ ਜੀ ਖੰਘ ਵਾਸਤੇ ਸਪੈਸ਼ਲ ਗੋਲੀਆਂ। ਜਿੰਨੀ ਮਰਜ਼ੀ ਖੰਘ ਹੋਵੇ, ਪੁਰਾਣੀ ਭਲਾ ਬਲਗਮ ਵਾਲੀ ਹੋਵੇ, ਚਾਹੇ ਆਪਾਂ ਨੂੰ ਸੁੱਕੀ ਖੰਘ ਆਉਂਦੀ ਹੋਵੇ, ਇਹ ਦਵਾਈ ਆਪਾਂ ਸਾਰੇ ਲੈ ਸਕਦੇ ਹਾਂ ਜੀ। 1 ਸਾਲ ਤੋਂ ਬੱਚਾ ਉੱਪਰ ਹੋਵੇ, ਬੱਚੇ भी लै सकते हैं, बजुर्ग भी लै सकते हैं जी। साल तो छोटा बच्चा उन्होंने ना दिओ। ये सारा लिए दवाई है जी अपनी, तो बहुत ही फायदेमंद है, तो बहुत ही इनू खा के गोली आराम मिलता। यानी कि पहली गोली खाने नाल ही काफ़ी आराम मिलता आपां नूं, ते 2-3 दिनों के विच खंघ जिहड़ी अपनी बिल्कुल ठीक हो जाती है। काली खंघ तिक्कर यानी कि ये फायदा करती है जी। परमात्मा करे किसी नूं काली खंघ ना होवे, ते फिर भी जे ज़्यादा खंघ है तो तुसीं ये गोली खा सकते हैं, तो काफ़ी तुहानूं आराम मिलूगा जी। जे तुसी चैनल ते पहली बार आए तो प्लीज़ चैनल नूं सबसक्राइब कर दिया करो, वीडियो नूं लाइक कर दिया करो, जे वधिया लगदी है कमेंट जरूर करके दस्सिया करो। ठीक है जी, अगे देखते हैं आपां किस तरह आपां दवाई बनाई आ ते किस तरह की समान की लोड़ आ। ठीक है जी, वीडियो नूं जरूर देखियो, पूरी देखियो। लो जी, आपां जिहड़ा समान लिया दवाई बनाउण वास्ते, एक तो जी आपां लिया गुड़, पुराना गुड़ जिहड़ा कि काफ़ी पुराना होवे, 10 तो 15 साल 12 साल 10 साल तो उपर ही पुराना होवे जी, ਉਹਦਾ ज़्यादा फायदा। तो एक लईए जी आपां मलट्ठी ते कालियां मिर्चां। जिन्नी आपां मलट्ठी लई आ, थोड़ियां ही उस तो कालियां मिर्चां जिहड़ियां घट लईआं, जिवें कि 50 ग्राम आपां मलट्ठी लई आ ते 40 ग्राम कालियां मिर्चां लैणियां, थोड़ियां जी घट पाउणियां। जिहड़ा गुड़ आ जी, गुड़ आपां पा सकदे हां थोड़ा जिहा वध, जिन्ने कि जी अपणियां भी गोलियां वट्टियां जाण उस हिसाब नाल आपां गुड़ पाउणा। गुड़ पुराना ही लैणा, आपां नवां गुड़ नहीं पाउणा जिहड़ा अपने घर कोले विच पिया हुंदा। जिवें आपां बाज़ारों लैके आउने आ ताज़ा गुड़, वो नहीं पाउणा। गुड़ पुराना पाओगे तां ही फायदा होऊगा जी। 8-10 साल पुराना गुड़ आ जिहड़ा वो जरूर पाओ। तो यह हैगी जी मलट्ठी। मलट्ठी नूं की करना, आपां तवे दे उपर इस तरह भुनांगे चंगी तरह, मतलब कि भुनना नहीं हैगा, सेक लवाउणा भी। इहनूं ना आपां कुट्टना, पहलां आपां कूंडे दे विच जां मामदस्ते दे विच कुट्टांगे। ते इहनूं मैं देखो हिला हिला के इस तरह थोड़ी जी गर्म जी कर लूँगी। भुनण की कोई जरूरी नहीं, बस गर्म करनी है भी, यानी कि कुट्टी आसानी नाल जावे। तवा जिहड़ा तुसीं साफ कर लिओ, घिओ वाला तवा ना होवे जी। एक बारी धो लिओ चंगी तरह, जो अपना परौंठे रोटी बनाने ना घिओ वाला हुंदा तवा, तो उहनूं साफ जरूर कर लिओ। तो देखो जी आपां इस तरह नूं सेक लवावांगे ते कूंडे दे विच पावांगे। जिहड़ा तुसीं कूंडा लाओगे जी, वो कूंडा लूण मिर्च वाला ना होवे, साफ होवे। ते देखो मेरे कोल जिहड़ा घोट आ, ये मिर्च वाला पासा उपर आ ते दूसरा पासा जिहड़ा जी नीचे, उहदे नाल मैं कुट रही हां। जे तुहाडे कोल मामदस्ता होवे जी, उहदे नाल कुट सकदे हो तुसीं। ये मलट्ठी है ना जिहड़ी, बहुत ज़्यादा सख्त हुंदी है, कुट्टी नहीं जाती छेती छेती। ते एक ठंड का मौसम आ, ते हुण जिवें कुट्टी जाऊगी तो उस तरह आपां इस तरह इहनूं टोटे जे करी चलांगे। सिर्फ 3 चीज़ां की लोड़ ही है जी, काली मिर्च, मलट्ठी ते पुराना गुड़। ते खंघ नूं बहुत ज़्यादा आराम मिलदा, जिन्नी मर्जी खंघ होवे। ते ना 20 साल पुराना जिहड़ा इह इलाज है, साडे कोल नुक्ता सीगा 20 साल पुराना। ते असीं पहलां काफ़ी टाइम ये गोलियां वरतियां होईयां, ते बच्चों नूं दिंदे रहे घर दे विच गोलियां ये, ते काफ़ी ठीक हो जांदे सीगे। ते देखो जी, हुण आपां इस तरह कुट लिआ इहनूं मोटा मोटा जिहा, ते एक वारी उस तों फिर तवे ते रखांगे। बस 2 वारी 3 वारी जिवें भी आपां नूं लग्गे भी सैट आउंदा, कुट्टिआ जांदा। ते हुण मोटा मोटा जिहा आपां तवे ते फिर रख दांगे, जिहड़ा बरीक थल्ले पाउडर जिहा बण जांदा उहनूं रख लांगे। लो जी, डक्के जे फिर आपां इस तरह तवे ते रखते, इस नूं फिर सेक लवा लांगे हिला के जी। ਇਹਦੇ ਨਾਲ ਕੀ ਹੈ, ਜਲਦੀ ਕੁੱਟੀ ਜਾਂਦੀ ਹੈ ਇਹ। ਜੇ ਆਪਾਂ ਮਿਕਸੀ ਕੱਪ ਦੇ ਵਿੱਚ ਮਲੱਠੀ ਸਾਫਤੀ ਪਾਉਣੇ ਆ ਤਾਂ ਜੀ ਪੀਸੀ ਨਹੀਂ ਜਾਂਦੀ ਹੈਗੀ। ਪਹਿਲਾਂ ਆਪਾਂ ਇਹਨੂੰ ਟੋਟੇ ਕਰਾਂਗੇ, ਛੋਟੀ ਕਰਾਂਗੇ, ਉਸ ਤੋਂ ਬਾਅਦ ਆਪਾਂ ਮਿਕਸੀ ਕੱਪ 'ਚ ਪਾ ਕੇ ਪੀਸ ਲਵਾਂਗੇ। ਜੇ ਤੁਸੀਂ ਮਾਮਦਸਤੇ ਨਾਲ ਜਾਂ ਕੂੰਡੇ ਨਾਲ ਇਸ ਤਰ੍ਹਾਂ ਹੀ ਬਣਾ ਸਕਦੇ ਆ ਪਾਊਡਰ, ਜਾਂ ਤਾਂ ਇਸ ਤਰ੍ਹਾਂ ਬਣਾ ਲਓ। ਜੇ ਨਹੀਂ ਬਣਾ ਸਕਦੇ ਜੀ, 2-3 ਵਾਰੀ ਤੁਸੀਂ ਕੂੰਡੇ 'ਚ ਕੁੱਟ ਲਓ, ਜੋ ਛੋਟੇ ਹੋ ਜਾਣਗੇ ਡੱਕੇ, ਉਸ ਤੋਂ ਬਾਅਦ ਤੁਸੀਂ ਮਿਕਸੀ ਕੱਪ 'ਚ ਵਿੱਚ ਪਾ ਕੇ ਇਹਨੂੰ ਪੀਸ ਲਿਓ। ਤੇ ਲਓ ਜੀ, ਆਪਾਂ ਹੁਣ ਫਿਰ ਸੇਕ ਜਿਹਾ ਲਵਾ ਲਿਆ इस तरह हिला के जी। लो जी, बस सेक जी लवाउणा हुंदा, आपां कोई भुन्नण दी कोई जरूरी नहीं। ते हुण फिर आपां इहनूं कुट लांगे। बस ये तुसीं जरूर ध्यान रखो, मिर्चां वाला कूंडा ना लिओ जिहदे च आपां मिर्चां कुटदे आं, मतलब चटनी चुटनी बनाउणे आ। कूंडा साफ लै लो, मेरे कोले साफ कूंडा सीगा ये।
इस तरह आप कुट्टी ਚੱਲਾਂਗੇ। ਇਹਨਾਂ ਨੂੰ ਬਰੀਕ ਕਰ ਲਾਂਗੇ। लो जी, जिन्ने क अपने तो कुट्टे गए आप कुट लवांगे। तो बस ये कुट्टे इस तरीके नहीं जाते, अपन गर्म कर करके ना कुट्टने पैंदे हुंदे। तो दोबारे मैं तवा फिर साफ जा कर लिया। आ देखो जी, आप इस तरह ना ਜਿਹੜੇ ਡੱਕੇ ਜਿਹੇ ਹੋਣਗੇ ਉੱਪਰੋਂ ਉਹਨਾਂ ਨੂੰ ਫਿਰ ਦੁਬਾਰੇ ਤਵੇ ਦੇ ਉੱਪਰ ਰੱਖ ਦਾਂਗੇ। ਜਿਹੜਾ ਥੱਲੇ ਪਾਊਡਰ ਜਿਹਾ ਬਣ ਜਾਂਦਾ ਉਹਨੂੰ ਰੱਖ ਲਾਂਗੇ, ਤੇ ਜਿਹੜੇ ਡੱਕੇ ਜਿਹੇ ਹੁੰਦੇ ਉਹਨਾਂ ਨੂੰ ਦੁਬਾਰੇ ਫਿਰ ਤਵੇ ਤੇ ਰੱਖ ਲਾਂਗੇ। ਇੱਕ ਵਾਰੀ ਆਪਾਂ ਫਿਰ ਇਹਨੂੰ ਸੇਕ ਜਿਹਾ ਲਵਾਵਾਂਗੇ ਇਸੇ ਤਰ੍ਹਾਂ। ਆ ਦੇਖੋ ਥੱਲੇ ਪਾਊਡਰ ਜਿਹਾ ਮੈਂ ਰੱਖ ਲਿਆ ਜਿਹੜਾ ਬਣਿਆ ਹੋਇਆ ਸੀ। ਲਓ ਜੀ, ਆਪਾਂ ਨੂੰ ਫਿਰ ਹਿਲਾ ਕੇ ਜੇ ਸੇਕ ਲਵਾਇਆ, ਫਿਰ ਕੁੰਡੇ 'ਚ ਪਾਇਆ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਕੁੰਡੇ ਨਾਲ ਜੇ ਤਾਂ ਘੋਟੇ ਨਾਲ ਕੁੱਟਿਆ ਜਾਊਗਾ ਤਾਂ ਅਸੀਂ ਕੁੱਟ ਸਕਦੇ ਹਾਂ। ਜੇ ਨਾ ਵੀ ਕੁੱਟਿਆ ਜਾਵੇ ਤੇ ਇਸ ਤੋਂ ਬਾਅਦ ਨਾ ਆਪਾਂ ਮਿਕਸੀ ਕੱਪ 'ਚ ਪਾਵਾਂਗੇ। ਹੁਣ ਇਹ ਛੋਟੇ ਟੋਟੇ ਹੋ ਗਏ, ਮਤਲਬ ਛੋਟੇ ਛੋਟੇ ਡੱਕੇ ਜੇ ਬਣ ਗਏ ਆ। ਤੇ ਹੁਣ ਆਪਾਂ ਮਿਕਸੀ ਕੱਪ 'ਚ ਪਾ ਕੇ ਇਹਨਾਂ ਨੂੰ ਪੀਸ ਲਵਾਂਗੇ। ਇਹਨਾਂ ਦਾ ਬਾਹਲਾ ਪਾਊਡਰ ਬਣਾਉਣ ਦੀ ਤਾਂ ਜ਼ਰੂਰੀ ਨਹੀਂ ਹੈਗੀ ਵੀ ਪਾਊਡਰ ਹੀ ਬਣਾਉਣਾ, ਪਰ ਥੋੜ੍ਹਾ ਜਿਹਾ ਮੈਂ ਬਸ ਮੋਟਾ ਜਿਹਾ ਰੱਖ ਲਿਆ। ਤੇ ਲਓ ਜੀ, ਆਪਾਂ ਮਿਕਸੀ ਕੱਪ 'ਚ ਪਾ ਕੇ ਪੀਸ ਲਿਆ ਇਹਨੂੰ। ਆਹ ਦੇਖੋ ਜੀ, ਇਹ ਪੀਸ ਲਿਆ। ਹੁਣ ਵੈਸੇ ਇਹ 'ਚ ਡੱਕੇ ਹੈ ਨਹੀਂ, ਛੋਟੇ ਛੋਟੇ ਮਾੜੇ ਮੋਟੇ ਤਾਂ ਮਲੱਠੀ ਦੇ ਵਿੱਚ ਡੱਕੇ ਰਹਿ ਹੀ ਜਾਂਦੇ ਆ। ਤੇ ਇਸੇ ਤਰ੍ਹਾਂ ਜਿਹੜੀ ਆਪਣੀ ਕਾਲੀ ਮਿਰਚ ਰਹਿ ਗਈ ਆ, ਉਸ ਨੂੰ ਆਪਾਂ ਤਵੇ ਤੇ ਥੋੜ੍ਹਾ ਜਿਹਾ ਕਰਾਂਗੇ ਗਰਮ, ਤੇ ਕੁੰਡੇ ਦੇ ਵਿੱਚ ਕੁੱਟ ਲਾਂਗੇ। ਬਸ ਪੀਸਣਾ ਤੁਸੀਂ ਪੀਸ ਸਕਦੇ ਆ। ਵੈਸੇ ਕਾਲੀ ਮਿਰਚ ਆ ਜਿਹੜੀ, ਮੈਂ ਉਹਨੂੰ ਬਰੀਕ ਨਹੀਂ ਕਰਦੀ, ਥੋੜ੍ਹੀ ਜਿਹੀ ਦਾਣੇਦਾਰ ਰੱਖਦੀ ਹੁੰਦੀ ਹਾਂ। ਆ ਲਓ ਜੀ, ਇੱਕ ਵਾਰ ਆਪਾਂ ਤਵੇ ਤੇ ਇਹਨੂੰ ਬਸ ਇੱਕ ਵਾਰੀ ਸੇਕ ਲਵਾਉਣਾ ਇਸ ਨੂੰ। ਤਾਂ ਇਹਨੂੰ ਵਾਰੀ ਵਾਰੀ ਸੇਕ ਲਵਾਉਣ ਦੀ ਜ਼ਰੂਰਤ ਨਹੀਂ ਹੈਗੀ ਕਾਲੀ ਮਿਰਚ ਨੂੰ। ਆ ਦੇਖੋ, ਇਸ ਤਰ੍ਹਾਂ ਫੈਲਾ ਕੇ ਜੇ ਤੁਸੀਂ ਹੱਥ ਦੇ ਨਾਲ ਜਾਂ ਚਮਚੇ ਦੇ ਨਾਲ ਪਾ ਦਿਓ ਇੱਕ ਵਾਰ, ਤੇ ਚਲੋ ਜੀ ਨਾਲ ਦੀ ਨਾਲ ਇਹਨੂੰ ਕੁੰਡੇ 'ਚ ਪਾਓ। ਬਸ ਭੁੰਨਣੀਆਂ ਇਹ ਵੀ ਹੈ ਨਹੀਂ ਜੀ ਵੀ ਆਪਾਂ ਭੁੰਨਣੀਆਂ, ਭੁੰਨਣ ਦੀ ਕੋਈ ਜ਼ਰੂਰੀ ਨਹੀਂ। ਬਸ ਇਹ ਇੰਨੇ ਨਾਲ ਨਾ ਗਰਮ ਹੋਣ ਦੇ ਨਾਲ ਇਹਨਾਂ ਦੀ ਸਿੱਲ ਜੀ ਖਤਮ ਹੋ ਜਾਂਦੀ ਆ। ਤੇ ਹੁਣ ਜਿਹੜਾ ਆਪਣੇ ਕੋਲ ਗੁੜ ਪਿਆ, ਤੇ ਗੁੜ ਆਪਾਂ ਤਵੇ ਦੇ ਉੱਪਰ ਹੀ ਰੱਖਤਾ ਜੀ। ਗੁੜ ਦਾ ਕੋਈ ਹਿਸਾਬ ਨਹੀਂ ਹੈਗਾ, ਗੁੜ ਵੱਧ ਘੱਟ ਜਿੰਨਾ ਵੀ ਪੈ ਸਕਦਾ ਕੋਈ ਗੱਲ ਨਹੀਂ, ਫਾਇਦੇਦਾਰ ਹੁੰਦਾ ਜੀ। ਪੁਰਾਣਾ ਗੁੜ ਆ ਜਿਹੜਾ, ਸਰਦੀ ਦੇ ਵਿੱਚ ਬਹੁਤ ਫਾਇਦੇਮੰਦ ਆ ਗੁੜ। ਤਾਂ ਜਿੰਨਾ ਆਪਾਂ ਮਰਜ਼ੀ ਖਾ ਲੈਣ ਸਿਆਲ ਦੇ ਵਿੱਚ, ਤੇ ਵਧੀਆ ਹੁੰਦਾ। ਸਰਦੀ ਦੇ ਵਿੱਚ ਆਪਾਂ ਕਹਿੰਦੇ ਹਾਂ ਗੁੜ ਆ ਜਿਹੜਾ ਗਰਮ ਹੁੰਦਾ, ਤੇ ਸਾਰੇ ਖਾ ਲੈਂਦੇ ਆ। ਜਿਹੜਾ ਆਪਣਾ ਪੁਰਾਣਾ ਗੁੜ ਹੁੰਦਾ ਜੀ, ਇਹ ਪੰਸਾਰੀ ਦੀ ਦੁਕਾਨ ਤੋਂ ਮਿਲੂਗਾ ਤੁਹਾਨੂੰ। ਪੰਸਾਰੀ ਦੀ ਦੁਕਾਨ ਤੋਂ ਤੁਸੀਂ ਇਹ ਕਹਿ ਕੇ ਲਿਆਓ ਜੀ ਸਾਨੂੰ ਪੁਰਾਣਾ ਗੁੜ ਦਿਓ, ਵੀ 8-10 ਸਾਲ ਪੁਰਾਣਾ ਗੁੜ ਹੋਵੇ ਜਿਹੜਾ, ਉਹ ਲੈਣਾ ਅਸੀਂ। ਤੇ ਇਹ ਤੋਲਿਆਂ ਦੇ ਹਿਸਾਬ ਨਾਲ ਹੀ ਮਿਲਦਾ ਜੀ। ਤੁਸੀਂ ਇੰਨੇ ਕੁ ਸਮਾਨ ਦੇ ਵਿੱਚ 3 ਕੁ ਤੋਲੇ ਗੁੜ ਦੇ 2.5 ਤੋਲੇ ਪੈ ਜਾਂਦੇ ਆ। ਵੈਸੇ ਸਾਡੇ ਕੋਲ ਤਾਂ ਗੁੜ ਹੀ ਘਰੇ ਪਿਆ ਸੀਗਾ ਪੁਰਾਣਾ ਕਾਫੀ ਟਾਈਮ ਦਾ, ਤੇ ਅਸੀਂ ਅੱਜ ਬਾਜ਼ਾਰ 'ਚੋਂ ਨਹੀਂ ਲੈ ਕੇ ਆਏ। ਲਓ ਜੀ, ਆਪਾਂ ਕਾਲੀ ਮਿਰਚ ਜਿਹੜੀ ਕੁੰਡੇ ਦੇ ਵਿੱਚ ਹੀ ਕੁੱਟ ਲਈ ਆ, ਮਲੱਠੀ ਦੇ ਵਿੱਚ ਹੀ ਸੁੱਟ ਕੇ। ਤੇ ਦੇਖੋ ਇਹਨੂੰ ਬਰੀਕ ਕਰ ਲਿਆ। ਬਸ ਸਾਬਤੀਆਂ ਕਾਲੀਆਂ ਮਿਰਚਾਂ ਹੀ ਲਿਓ ਤੁਸੀਂ, ਪਾਊਡਰ ਨਾ ਬਣਾਇਓ ਪਾਇਓ। ਤੇ ਲਓ ਜੀ, ਆਪਣਾ ਗੁੜ ਆ ਜਿਹੜਾ, ਗੁੜ ਵੀ ਗਰਮ ਹੋ ਗਿਆ। ਦੇਖੋ ਕਿੰਨਾ ਕਾਲਾ ਗੁੜ ਆ। ਮੈਂ 12 ਸਾਲ ਦਾ ਰੱਖਿਆ ਹੋਇਆ ਗੁੜ ਆ ਜੀ, ਪੁਰਾਣਾ, ਜਿਹੜਾ ਆਪਣੇ ਘਰ ਵਿੱਚ ਹੀ ਪਿਆ ਸੀਗਾ। ਤੇ ਅਸੀਂ ਪਹਿਲਾਂ ਜਦੋਂ ਦਵਾਈ ਬਣਾਈ ਸੀਗੀ ਜੀ, 20 ਸਾਲ ਪਹਿਲਾਂ ਬਣਾਈ ਸੀ, ਤੇ 7-8 ਸਾਲ ਦਵਾਈ ਚੱਲੀ ਆ ਉਹ। ਇਹ ਖ਼ਰਾਬ ਨਹੀਂ ਹੁੰਦੀਆਂ, 5-7 ਸਾਲ ਪਈਆਂ ਰਹਿਣ ਡੱਬੀ ਦੇ ਵਿੱਚ, ਤੁਸੀਂ ਬੰਦ ਕਰਕੇ ਰੱਖਤੀਆਂ ਨਾ, 5-6 ਸਾਲ ਵਧੀਆ ਚੱਲ ਜਾਂਦੀਆਂ। ਤੇ ਉਦੋਂ ਅਸੀਂ ਤੋਲਿਆਂ ਦੇ ਹਿਸਾਬ ਨਾਲ ਲੈ ਕੇ ਆਏ ਸੀ ਜੀ, 2-3 ਤੋਲੇ ਗੁੜ ਮੁੱਲ ਲੈ ਕੇ ਆਏ ਸੀ। ਤੇ ਅਸੀਂ ਉਸ ਤੋਂ ਬਾਅਦ ਆਪਦਾ ਗੁੜ ਰੱਖਤਾ ਸੀ ਡੱਬੇ ਦੇ ਵਿੱਚ ਪਾ ਕੇ। ਪੁਰਾਣਾ ਹੋ ਗਿਆ ਤੇ ਕਾਲਾ ਹੋ ਗਿਆ ਬਿਲਕੁਲ ਹੀ। ਤੇ ਹੁਣ ਤੁਸੀਂ ਦੇਖੋ ਜੀ, ਇਹਨਾਂ ਨੂੰ ਕੀ ਕਰਨਾ, ਆਪਾਂ ਜਿਹੜੀ ਆਪਣੀ ਮਲੱਠੀ ਤੇ ਕਾਲੀਆਂ ਮਿਰਚਾਂ ਸੀ ਨਾ, ਉਹਨਾਂ ਨੂੰ ਆਪਾਂ ਗੁੜ ਦੇ ਵਿੱਚ ਮਿਕਸ ਕਰ ਲਾਂਗੇ। ਦੇਖੋ ਜਿੰਨਾ ਕੁ ਆਪਾਂ ਨੂੰ ਐਂ ਲੱਗੂਗਾ ਵੀ ਇਹ ਸੁੱਕਾ ਜਿਹਾ ਹੋ ਗਿਆ, ਸੁੱਕਾ ਬਰੂਰਾ ਜਿਹਾ, ਮਤਲਬ ਵੀ ਗਿੱਲਾ ਨਾ ਹੋਵੇ ਜ਼ਿਆਦਾ, ਬਸ ਥੋੜ੍ਹਾ ਜਿਹਾ ਸੁੱਕਾ ਜਿਹਾ ਹੋਊਗਾ। ਤੇ ਗੋਲੀਆਂ ਜਿਹੀਆਂ ਵੱਟੀਆਂ ਜਾਣ ਜਿਹੜੇ ਹਿਸਾਬ ਨਾਲ, ਇਸ ਤਰ੍ਹਾਂ ਬਣਾਵਾਂਗੇ ਆਪਾਂ। ਤੇ ਗੋਲੀਆਂ ਵੱਟ ਕੇ ਰੱਖ ਲਿਓ ਤੁਸੀਂ। ਆ ਦੇਖੋ, ਆਪਾਂ ਚਮਚੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰੀ ਜਾਂਦੇ ਹਾਂ। ਨਾਲ ਦੀ ਨਾਲ ਜੇ ਆਪਾਂ ਨੂੰ ਜ਼ਰੂਰਤ ਹੋਰ ਪੈਂਦੀ ਹੈ ਤਾਂ ਆਪਾਂ 1 ਚਮਚਾ ਹੋਰ ਪਾ ਲੈਂਦੇ ਹਾਂ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਕਹਿੰਦੇ ਕਰ ਭਲਾ ਹੋ ਭਲਾ ਤੇ ਅੰਤ ਭਲੇ ਦਾ ਭਲਾ, ਇਹ ਭਲੇ ਵਾਸਤੇ ਹੈ ਜੀ।
ਚੈਨਲ ਨੂੰ ਭਲਾ ਨਾ ਤੁਸੀਂ ਨਾ ਸਬਸਕ੍ਰਾਈਬ ਕਰੋ ਪਰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿਸੇ ਨੂੰ ਹੋਰ ਵੀ ਫਾਇਦਾ ਹੋ ਸਕੇ। ਆ ਦੇਖੋ ਥੋੜਾ ਜਿਹਾ ਆਪਾਂ ਕੀ ਕਰਿਆ, ਸੁੱਕਾ ਲੈ ਲਿਆ ਚੂਰਨ ਜਿਹਾ ਜਿਹੜਾ ਬਣਾਇਆ ਆਪਣਾ ਮਲੱਠੀ ਤੇ ਕਾਲੀ ਮਿਰਚ ਦਾ, ਤੇ ਬਾਕੀ ਆਪਾਂ ਇਸੇ ਤਰ੍ਹਾਂ ਜਦੋਂ ਆਪਾਂ ਨੂੰ ਲੱਗੂਗਾ ਨਹੀਂ ਸੁੱਕਾ ਜਿਹਾ ਹੋ ਗਿਆ ਥੋੜਾ ਜਿਹਾ, ਗੋਲੀਆਂ ਵੱਟੀਆਂ ਜਾ ਸਕਦੀਆਂ, ਇਸ ਤਰ੍ਹਾਂ ਵੱਟ ਲੈਣੀਆਂ ਜੀ ਆਪਾਂ ਗੋਲੀਆਂ। ਜਿਹੜੀਆਂ ਆਪਾਂ ਇਹ ਜਿਵੇਂ ਆਪਣਾ ਛੋਲੇ ਹੁੰਦੇ ਨਾ ਜੀ ਕਾਲੇ ਛੋਲੇ, ਉਹਨਾਂ ਦੇ ਬਰਾਬਰ ਵੱਟ ਲਓ ਤੁਸੀਂ। ਜੇ ਚਿੱਟੇ ਛੋਲੇ ਕਹਿੰਦੇ ਆਪਾਂ ਕਾਬਲੀ ਛੋਲੇ, ਕੁਛ ਉਸ ਤਰ੍ਹਾਂ ਦੀਆਂ ਬਣਾ ਲਓ, ਕੁਛ ਆਪਣੇ ਜਿਵੇਂ ਕਾਲੇ ਛੋਲੇ ਹੁੰਦੇ ਉਹਨਾਂ ਤਰ੍ਹਾਂ ਦੇ ਬਣਾ ਲਓ ਬਰਾਬਰ, ਮਤਲਬ ਕਾਲੇ ਛੋਲੇ ਦੇ ਬਰਾਬਰ ਕਾਲਾ ਚਣਾ ਕਹਿੰਦੇ ਆਪਾਂ, ਤੇ ਇੱਕ ਚਿੱਟੇ ਛੋਲੇ ਹੁੰਦੇ ਉਸ ਤਰ੍ਹਾਂ। ਜਿਹੜੇ ਤੇ ਥੋੜੀ ਜਿਹੀ ਵੱਡੀ ਗੋਲੀ ਉਹ ਤਾਂ ਹੀ ਵੱਡਾ ਸਿਆਣਾ ਲੈ ਲੇ, ਜਿਵੇਂ ਬਜ਼ੁਰਗ ਉਹ ਲੈ ਲੈਣਾ। ਤੇ ਜਿਹੜੇ ਹੁੰਦੇ ਛੋਟੀ ਕਾਲੇ ਚਨੇ ਦੇ ਬਰਾਬਰ ਬਣਾਈ ਹੋਈ ਆਪਾਂ, ਉਹ ਜਿਵੇਂ ਆਪਣਾ ਬੱਚਾ ਹੁਣ 10 ਸਾਲ ਤੱਕ ਬੱਚਾ ਕੋਈ 10 ਸਾਲ ਤੋਂ ਉੱਪਰ ਆ ਉਹਨਾਂ ਨੂੰ ਦੇ ਦਿਓ। ਜੇ ਉਸ ਤੋਂ ਵੀ ਛੋਟਾ 5 ਸਾਲ ਦਾ 6 ਸਾਲ ਦਾ ਤੇ ਉਸ ਨੂੰ ਤੁਸੀਂ ਅੱਧੀ ਗੋਲੀ ਦੇ ਦਿਓ। ਆ ਦੇਖੋ ਜੀ ਆਪਾਂ ਇਸ ਤਰ੍ਹਾਂ ਗੋਲੀਆਂ ਜਿਹੜੀਆਂ ਨਾਲ ਸੁੱਕਾ ਜਿਹਾ ਪਾਊਡਰ ਜਿਹਾ ਲਾਈ ਜਾਣਾ, ਤੇ ਨਾਲ ਹੀ ਆਪਣਾ ਜਿਹੜਾ ਗੁੜ ਮਿਕਸ ਕਰਿਆ ਸੀਗਾ। ਤੁਸੀਂ ਨਾ 4 ਤੋਂ 5 ਦਿਨ ਖਾਣੀਆਂ ਬਸ, 4 ਦਿਨ ਜਾਂ 5 ਦਿਨ ਜੀ। ਇੱਕ ਵਾਰੀ ਸਵੇਰੇ ਜਦੋਂ ਆਪਾਂ ਉੱਠਦੇ ਹਾਂ ਚਾਹ ਦੇ ਨਾਲ ਗੋਲੀ ਚੱਬ ਕੇ ਲੰਘਾ ਲਓ ਤੁਸੀਂ, ਤੇ ਉਸ ਤੋਂ ਬਾਅਦ ਜਦੋਂ ਰਾਤ ਨੂੰ ਆਪਾਂ ਸੌਣਾ ਤੇ ਉਦੋਂ ਜਿਵੇਂ ਦੁੱਧ ਗਰਮ ਪੀਨੇ ਆਪਾਂ ਜਾਂ ਚਾਹ ਪੀਨੇ ਆ ਸੌਣ ਵੇਲੇ, ਉਸ ਦੇ ਨਾਲ ਤੁਸੀਂ ਇਹਨੂੰ ਗੋਲੀ ਨੂੰ ਖਾ ਲਓ ਚੱਬ ਕੇ। ਤੇ ਜੇ ਤੁਸੀਂ ਛੋਟੇ ਬੱਚੇ ਨੂੰ ਦਿੰਦੇ ਆ, ਜਿਵੇਂ ਸਾਲ ਤੋਂ ਉੱਪਰ ਬੱਚਾ, 1 ਸਾਲ ਤੋਂ ਛੋਟੇ ਬੱਚੇ ਨੂੰ ਤੁਸੀਂ ਨਾ ਦਿਓ, ਤੇ ਸਾਲ ਤੋਂ ਉੱਪਰ ਬੱਚਾ ਹੋਵੇ 2 ਸਾਲ ਦਾ 2.5 ਸਾਲ ਦਾ 3 ਸਾਲ ਦਾ, ਉਸ ਨੂੰ ਤੁਸੀਂ ਕਰਨਾ ਚਮਚੇ ਦੇ ਵਿੱਚ ਗਰਮ ਪਾਣੀ ਪਾ ਕੇ ਤੇ ਗੋਲੀ ਨੂੰ ਨਾ ਖੋਰ ਕੇ ਦੇ ਦਿਆ ਕਰੋ। ਵੀ ਜੇ ਸਾਫਤੀ ਬੱਚਾ ਨਹੀਂ ਲੈਂਦਾ ਵੀ ਅੱਧੀ ਗੋਲੀ ਦਿਓ ਵੈਸੇ ਤੁਸੀਂ 4-5 ਸਾਲ ਦੇ ਬੱਚੇ ਨੂੰ, ਤੇ ਉਸ ਨੂੰ ਚਮਚੇ ਵਿੱਚ ਪਾਣੀ ਪਾ ਕੇ ਗਰਮ ਪਾਣੀ ਲੈ ਲਿਓ ਚਮਚੇ ਦੇ ਵਿੱਚ ਪਾ ਕੇ, ਜਿਵੇਂ ਆਪਾਂ ਦਵਾਈ ਦਿੰਨੇ ਆ ਛੋਟੇ ਬੱਚੇ ਨੂੰ। ਤੇ ਲਓ ਜੀ ਸਾਰੀਆਂ ਗੋਲੀਆਂ ਵੱਟ ਲਈਆਂ ਮੈਂ, ਤੇ ਜਦੋਂ ਇਹ ਸੁੱਕ ਗਈਆਂ ਨਾ ਗੋਲੀਆਂ, ਥੋੜੀਆਂ ਜਿਹੀਆਂ ਟਾਈਮ ਲੱਗ ਜਾਂਦਾ ਗੁੜ ਪਾਇਆ ਕਰਕੇ ਵੀ 5-4 ਘੰਟੇ ਬਾਹਰ ਪਈਆਂ ਰਹਿਣ ਦਿਓ। ਇਹ ਦੇਖੋ ਇਸ ਤਰ੍ਹਾਂ ਬਣਾ ਲਈਆਂ ਆਪਾਂ, ਇੱਕ ਛੋਟੀ ਤੇ ਇੱਕ ਵੱਡੀ, ਦੋਨੇ ਸਾਈਜ਼ ਦੀਆਂ ਗੋਲੀਆਂ। ਵੱਡੀ ਹੈ ਜਿਹੜੀ ਵੱਡੇ ਬਜ਼ੁਰਗ ਖਾ ਸਕਦੇ ਆ, ਤੇ ਜਿਹੜੀ ਛੋਟੀ ਆ ਉਹ 10 ਸਾਲ ਤੋਂ ਛੋਟਾ ਬੱਚਾ, ਉਹਨਾਂ ਨੂੰ ਤੁਸੀਂ ਅੱਧੀ ਦੇ ਦਿਓ। ਤੇ ਜੇ 10-12 ਸਾਲ ਤੋਂ ਉੱਪਰ ਆ ਤਾਂ ਫਿਰ ਤੁਸੀਂ ਜਿਹੜੀ ਕਾਲੇ ਚਨੇ ਦੇ ਬਰਾਬਰ ਛੋਟੀ ਗੋਲੀ ਉਹ ਦੇ ਦਿਓ, ਤੇ ਜੇ 20 ਸਾਲ ਤੋਂ ਉੱਪਰ ਆ ਤਾਂ ਜੀ ਵੱਡੀ ਗੋਲੀ ਦੇ ਦਿਓ। ਬਸ ਇਸ ਤਰ੍ਹਾਂ ਦੇ ਸਾਈਜ਼ ਬਣਾ ਕੇ ਤੁਸੀਂ ਰੱਖ ਲਿਓ, ਗੋਲੀਆਂ ਵੱਟ ਕੇ ਸੁੱਕੀ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ। ਤੇ ਜਿਹੜਾ ਬਾਕੀ ਇਹ ਬਚ ਗਿਆ ਨਾ ਸਮਾਨ ਆਪਣੇ ਕੋਲੇ, ਇਹਦੇ ਵਿੱਚ ਤੁਸੀਂ ਗੁੜ ਗਰਮ ਕਰਕੇ ਦੁਬਾਰਾ ਇਹਨੂੰ ਗੋਲੀਆਂ ਬਣਾ ਲਿਓ। ਤੇ ਗੋਲੀਆਂ ਬਣੀਆਂ ਖਰਾਬ ਨਹੀਂ ਹੁੰਦੀਆਂ ਜੀ, 4-5 ਸਾਲ ਪਈਆਂ ਰਹਿੰਦੀਆਂ। ਬਹੁਤ ਹੀ ਫਾਇਦੇਮੰਦ ਦਵਾਈ ਹੈ ਇਹ, ਤੇ ਅਸੀਂ ਪਰਤਿਆ ਕੇ ਦੇਖੀਏ, ਆਪਣੇ ਘਰ ਦੇ ਵਿੱਚ ਵਰਤ ਕੇ ਦੇਖੀਏ, ਤੇ ਸਾਨੂੰ ਕਾਫੀ ਆਰਾਮ ਮਿਲਿਆ। ਲਓ ਜੀ ਡੱਬੀ 'ਚ ਬੰਦ ਕਰਕੇ ਰੱਖ ਦਾਂਗੇ।